ਹੁਣ ਲੋੜ ਇਹ ਹੋ ਜੀ ਕਲਾਕਾਰ ਵੀ ਤਾਂ ਹੀ ਹੈ ਜੇ ਕਿਸਾਨ ਹੈ ਤਾਂ ਜੇ ਕਿਸਾਨ ਦੇ ਘਰ ਕੁਝ ਹੋਊਗਾ ਤੇ ਉਹ ਆਪਣੇ ਮੁੰਡੇ ਦੇ ਵਿਆਹ ਤੇ ਖਾੜਾ ਲਵਾਊ ਬਿਲਕੁਲ ਜੀ ਜਿੰਨਾ ਚਿਰ ਕਿਸਾਨ ਮਜ਼ਦੂਰ ਸੜਕਾਂ ਤੇ ਅਸੀਂ ਵੀ ਪੂਰੇ ਸਾਰੇ ਕਲਾਕਾਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਚਾਹੇ ਮਰਨਾ ਪੈ ਜੇ ਤੇ ਚਾਹੇ ਜਿਉਂਦੇ ਰਹੀਏ ਜੈਤੋ ਦੀ ਧਰਤੀ ਤੇ ਲੱਗੇ ਧਰਨੇ ਦੇ ਵਿੱਚ ਜੈਤੋ ਦੇ ਲੋਕ ਗਾਇਕ ਬਲਕਾਰ ਅਣਖੀਲਾ ਜਿਨ੍ਹਾਂ ਦਾ ਪੂਰੇ ਵਿਸ਼ਵ ਦੇ ਵਿੱਚ ਨਾਂ ਹੈ ਉਹ ਵੀ ਪਹੁੰਚਿਆ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਅਣਖੀਲਾ ਸਾਹਿਬ ਸਵਾਗਤ ਹੈ ਤੁਹਾਡਾ ਲੋਕ ਆਈਟੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੈਂ ਟੀਵੀ ਪੂਰੀ ਟੀਮ ਦਾ ਧੰਨਵਾਦ ਕਰਦਾ ਹੁਕਮ ਜੀ ਇਹ ਬੜਾ ਵੱਡਾ ਮਸਲਾ ਹੈ ਜੀ ਇਕੱਲੇ ਕਿਸਾਨ ਦਾ ਨਹੀਂ ਨਾਲ ਮਜ਼ਦੂਰਾਂ ਦੇ ਵਿੱਚ ਛੋਟੇ ਦੁਕਾਨਦਾਰਾਂ ਦਾ ਵੀ ਆ ਸਾਰਿਆਂ ਨੂੰ ਰਲ ਮਿਲ ਕੇ ਹਮਲਾ ਮਾਰਨਾ ਚਾਹੀਦਾ ਹੈ ਇਹ ਬਿੱਲ ਪਾਸ ਨਹੀਂ ਹੋਣਾ ਚਾਹੀਦਾ ਹੁੰਦਾ ਵੀ ਆ ਤਾਂ ਇਹਦਾ ਸੁਧਾਰ ਹੋਣਾ ਚਾਹੀਦਾ ਜਿਹੜੀਆਂ ਲੋਕ ਮਾਰੂ ਨੀਤੀਆਂ ਦੇ ਵਿੱਚ ਸਾਡੀ ਤਾਂ ਇਹੋ ਹੀ ਮੰਗ ਹੈ ਕਿ ਇਸੇ ਤਰ੍ਹਾਂ ਹੀ ਵਿਸ਼ਾਲ ਵਸੇ ਕਿਸਾਨ ਵੀ ਇਹਦੇ 'ਤੇ ਕੋਈ ਵੀ ਬਿੱਲ ਥੋਪਿਆ ਨਾ ਜਾਵੇ ਜਿਹੜਾ ਆ ਕੇ ਜ਼ਮੀਨਾਂ ਸਾਂਭਲੇ ਕੰਪਨੀਆਂ ਸਾਂਭ ਲੈਣ ਵੱਡੀਆਂ ਵੱਡੀਆਂ ਕਿਸਾਨ ਨੂੰ ਸਾਈਡ 'ਤੇ ਕੀਤਾ ਜਾਵੇ ਇਹ ਗੱਲ ਬਹੁਤ ਮਾੜੀ ਹੈ ਅਸੀਂ ਨਿੰਦਾ ਕਰਦੇ ਹਾਂ ਜ਼ੋਰਦਾਰ ਸਾਰੇ ਹੀ ਕਲਾਕਾਰ ਅੱਜ ਤੱਕ ਦੇਖਿਆ ਗਿਆ ਕਿ ਕਦੇ ਵੀ ਕੋਈ ਧਰਨੇ ਲੱਗਦੇ ਆ ਕਲਾਕਾਰਾਂ ਵੱਲੋਂ ਸ਼ਮੂਲੀਅਤ ਨਹੀਂ ਕੀਤੀ ਜਾਂਦੀ ਹੁਣ ਕੀ ਲੋੜ ਪਈ ਹੈ ਕਿ ਸਾਰੇ ਕਲਾਕਾਰ ਪੰਜਾਬ ਦੇ ਧਰਨੇ ਵਿੱਚ ਆ ਰਹੇ ਹੁਣ ਲੋੜ ਇਹ ਹੋ ਜੀ ਕਲਾਕਾਰ ਵੀ ਤਾਂ ਹੀ ਹੈ ਜੇ ਕਿਸਾਨ ਹੈ ਤਾਂ ਜੇ ਕਿਸਾਨ ਦੇ ਘਰ ਕੁਝ ਹੋਊਗਾ ਤੇ ਉਹ ਆਪਣੇ ਮੁੰਡੇ ਦੇ ਵਿਆਹ ਤੇ ਖਾੜਾ ਲਵਾਊ ਉਹ ਸਾਨੂੰ ਪੈਸੇ ਦੇਊਗਾ ਅਸੀਂ ਵੀ ਆਪਣੇ ਬੱਚੇ ਪਾਲਾਂਗੇ ਤੇ ਜੇ ਕਿਸਾਨ ਹੀ ਮਾਰਿਆ ਗਿਆ ਤੇ ਕਲਾਕਾਰ ਜਿਉਂਦਾ ਕਿੱਥੋਂ ਰਹੂ ਇਸ ਕਰਕੇ ਅਸੀਂ ਵੀ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਜੇਕਰ ਇਹ ਮੋਦੀ ਸਰਕਾਰ ਬਿੱਲ ਵਾਪਸ ਨਹੀਂ ਲੈਂਦੀ ਤਾਂ ਕੀ ਕਲਾਕਾਰ ਇਸੇ ਤਰ੍ਹਾਂ ਹੀ ਸਰਕਾਰ ਕਿਸਾਨ ਜਥੇਬੰਦੀ ਸਹਿਯੋਗ ਦਿੰਦੇ ਰਹੇ ਬਿਲਕੁਲ ਜੀ ਜਿੰਨਾ ਚਿਰ ਕਿਸਾਨ ਮਜ਼ਦੂਰ ਸੜਕਾਂ ਤੇ ਅਸੀਂ ਵੀ ਪੂਰੇ ਸਾਰੇ ਕਲਾਕਾਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਚਾਹੇ ਮਰਨਾ ਪੈ ਜੇ ਤੇ ਚਾਹੇ ਜਿਉਂਦੇ ਰਹੀਏ ਤੁਹਾਡਾ ਜੈਤੋ ਦੀ ਧਰਤੀ ਨਾਲ ਬਹੁਤ ਲੰਮਾ ਸੰਬੰਧ ਡੂੰਘਾ ਸੰਬੰਧ ਹੈ ਤੁਸੀਂ ਇੱਥੋਂ ਦੇ ਬਛਿੰਦੇ ਹੋ ਇੱਥੇ ਅੱਜ ਧਰਨੇ ਦੇ ਵਿੱਚ ਤੁਸੀਂ ਪਹੁੰਚੇ ਹੋ ਕਿਵੇਂ ਲੱਗ ਰਿਹਾ ਬਹੁਤ ਵਧੀਆ ਲੱਗਿਆ ਜੀ ਮੈਨੂੰ ਵੈਸੇ ਤਾਂ ਕੋਈ ਵੀ ਦੁੱਖ ਜਿਹੜਾ ਹੁੰਦਾ ਕਿਸੇ ਇਨਸਾਨ ਤੇ ਆਉਂਦਾ ਨਾ ਜਦੋਂ ਕੋਈ ਮੁਸੀਬਤ ਆਉਂਦੀ ਤਾਂ ਬੜਾ ਸਿਆਣਾ ਕਰ ਜਾਂਦੀ ਹੈ ਬੜਾ ਕੁਝ ਸਿਖਾ ਕੇ ਜਾਂਦੀ ਹੈ ਇਸ ਕਰਕੇ ਜੇ ਇਹ ਸਾਡੇ ਪੰਜਾਬ ਤੇ ਨਹੀਂ ਪੂਰੇ ਕਿਸਾਨੀ ਤੇ ਹਰਿਆਣਾ ਦੀ ਤੇ ਕਿਤੇ ਵੀ ਜਿੱਥੇ ਵੀ ਕਿਸਾਨ ਹੈ ਜੇ ਮੁਸੀਬਤ ਹੈ ਤੇ ਬੜਾ ਕੁਝ ਸਿਖਾ ਕੇ ਜਾਊਗੀ ਕਿਉਂਕਿ ਜਿਹੜੇ ਨਹੀਂ ਸੀ ਵੀ ਜੁੜਦੇ ਕਿਸਾਨ ਯੂਨੀਅਨ ਦੇ ਨਾਲ ਉਹ ਵੀ ਅੱਜ ਜੁੜੇ ਨੇ ਤੇ ਮੈਂ ਇਹੀ ਬੇਨਤੀ ਕਰਦਾ ਵੀ ਸਾਰਿਆਂ ਨੂੰ ਇਕਮੁੱਠ ਹੋ ਕੇ ਜੁੜ ਕੇ ਹਮਲਾ ਮਾਰਨਾ ਚਾਹੀਦਾ ਹੈ ਕਿਸਾਨ ਦੀ ਜੋ ਹੱਕ ਨੇ ਜੋ ਕਿਸਾਨ ਦੇ ਉਹ ਮਿਲਣੇ ਚਾਹੀਦੇ ਬਹੁਤ ਬਹੁਤ ਧੰਨਵਾਦ ਬਾਕੀ ਜੈਤੋ ਨਾਲ ਦੇ ਜੁੜਿਆਂ ਜੁੜੇ ਰਵਾਂਗੇ ਜਿੰਨਾ ਚਿਰ ਸਾਹ ਨੇ ਇਹ ਸਨ ਬਲਕਾਰ ਅਣਖੀਲਾ ਪੰਜਾਬੀ ਦੇ ਮਸ਼ਹੂਰ ਗਾਇਕ ਜਿਨ੍ਹਾਂ ਨੇ ਕਿਹਾ ਕਿ ਕਿਸਾਨ ਹੈ ਤਾਂ ਗਾਇਕ ਹੈ ਕਿਸਾਨ ਹੈ ਤਾਂ ਕਲਾਕਾਰ ਹੈ ਜੇ ਕਿਸਾਨ ਹੀ ਨਾ ਰਹੇਗਾ ਤਾਂ ਕਲਾਕਾਰ ਕਿੱਥੋਂ ਰਹੇਗਾ ਇਹਨਾਂ ਨੇ ਕਿਹਾ ਕਿ ਜਦੋਂ ਤੱਕ ਜਥੇਬੰਦੀਆਂ ਇਹ ਧਰਨੇ ਜਾਰੀ ਰੱਖਣਗੀਆਂ ਕਲਾਕਾਰਾਂ ਵੱਲੋਂ ਪੂਰਾ ਸਹਿਯੋਗ ਮਿਲਦਾ ਜਾਵੇਗਾ ਕੈਮਰਾਮੈਨ ਵਿਕਾਸ ਜਲਵਾਲ ਦੇ ਨਾਲ